ਹੈਲੋ एवरीवन वेलकम टू स्टडी शॉकत हियर स्टडी बिकम्स ईजियर। ਤਾਂ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਜਾਣਕਾਰੀ ਜਿਹੜੀ ਰਿਲੇਟਡ ਹੈ 3704 ਮਾਸਟਰ ਕੈਡਰ ਦੇ ਅਸਾਮੀਆਂ ਦੇ ਰਿਲੇਟਡ ਨਾਲ ਹੀ 2364 ਈਟੀਟੀ ਦੇ ਅਧਿਆਪਕਾਂ ਦੇ ਰਿਲੇਟਡ ਇੱਕ ਨਵਾਂ ਨੋਟਿਸ ਜਿਹੜਾ ਜਾਰੀ ਕੀਤਾ ਗਿਆ। ਟਾਈਮ ਵੇਸਟ ਨਾ ਕਰਦੇ ਹੋਏ ਤੁਹਾਨੂੰ ਸਿੱਧਾ ਨੋਟਿਸ ਜਿਹੜਾ ਦਿਖਾਉਂਦੇ ਹਾਂ ਤੇ ਦੇਖੋ ਇਹ ਨੋਟਿਸ ਕੀ ਹੈ। ਮਿਤੀ 9/2/2021 ਦੇ ਪਬਲਿਕ ਨੋਟਿਸ ਦੀ ਲਗਾਤਾਰਤਾ ਦੇ ਵਿੱਚ ਤੇ ਯਾਨੀ ਕਿ 9/2/2021 ਨੂੰ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਸੀ ਤਾਂ ਉਸ ਦੇ ਰਿਗਾਰਡਿੰਗ ਉਸਦੇ ਕੰਟੀਨਿਊਸ਼ਨ ਦੇ ਵਿੱਚ ਇੱਕ ਨਵਾਂ ਨੋਟਿਸ ਜਾਰੀ ਕੀਤਾ ਗਿਆ। ਤਾਂ ਦੇਖਦੇ ਹਾਂ ਕੀ ਨੋਟਿਸ ਹੈ। ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਮਿਤੀ 28/2/2020 ਨੂੰ 3704 ਮਾਸਟਰ ਮਿਸਟਰੈਸ ਕੈਡਰ ਅਸਾਮੀਆਂ ਅਤੇ ਮਿਤੀ 6/3/2020 ਨੂੰ 2364 ਈਟੀਟੀ ਅਧਿਆਪਕਾਂ ਦੀ ਭਰਤੀ ਲਈ ਵਿਗਿਆਪਨ ਦਿੱਤਾ ਗਿਆ ਸੀ। ਇਸ ਸੰਬੰਧੀ ਵੱਖ-ਵੱਖ ਉਮੀਦਵਾਰਾਂ ਨੂੰ ਵੱਲੋਂ ਵਿਭਾਗ ਨੂੰ ਪ੍ਰਤੀ ਬੇਨਤੀਆਂ ਪ੍ਰਾਪਤ ਹੋ ਰਹੀਆਂ ਹਨ ਕਿ ਉਹਨਾਂ ਵੱਲੋਂ ਆਪਣੀ ਕੈਟੇਗਰੀ ਵਿਭਾਗ ਵੱਲੋਂ ਵੱਖ-ਵੱਖ ਸਮੇਂ ਤੇ ਡਾਟਾ ਸੋਧਣ ਸੰਬੰਧੀ ਦਿੱਤੇ ਗਏ ਮੌਕੇ ਨੂੰ ਅਵੇਲ ਕਰਦੇ ਹੋਏ ਬਦਲੀ ਗਈ ਹੈ। ਅਜਿਹੇ ਉਮੀਦਵਾਰ ਆਪਣੀ ਬਦਲੀ ਗਈ ਕੈਟੇਗਰੀ ਵਿੱਚ ਹੀ ਵਿਚਾਰੇ ਜਾਣ ਲਈ ਦਾਅਵਾ ਕਰ ਰਹੇ ਹਨ। ਤੇ ਯਾਨੀ ਕਿ ਜਿਨ੍ਹਾਂ ਨੇ ਆਪਣੀ ਕੈਟੇਗਰੀ ਚੇਂਜ ਕੀਤੀ ਸੀ, ਕਿਉਂਕਿ ਆਪਾਂ ਨੂੰ ਪਤਾ ਵੀ 9/2 ਨੂੰ ਉਹਨਾਂ ਨੇ ਜਿਹੜੀ ਹੈਗੀ ਆਪਣੇ ਨੋਟਿਸ ਜਿਹੜੇ ਆ ਚੇਂਜ ਕਰਨ ਦਾ ਵਾਪਸ ਲੈ ਲਿਆ ਸੀ, ਪਰ ਫਿਰ ਵੀ ਕੈਂਡੀਡੇਟ ਕਹਿ ਰਹੇ ਆ ਕਿ ਨਹੀਂ, ਉਹਨਾਂ ਨੇ ਆਪਣੀ ਕੈਟੇਗਰੀ ਚੇਂਜ ਕੀਤੀ ਸੀ ਤਾਂ ਉਹਨਾਂ ਨੂੰ ਚੇਂਜ ਕੀਤੀ ਹੋਈ ਕੈਟੇਗਰੀ ਦੇ ਵਿੱਚ ਹੀ ਜਿਹੜਾ ਉਹ ਵਿਚਾਰੇ ਰਵੇ। ਤਾਂ ਉਹਨਾਂ ਨੇ ਇਸ ਦੇ ਰਿਗਾਰਡਿੰਗ ਕੀ ਸੋਲਿਊਸ਼ਨ ਦਿੱਤਾ ਉਹ ਦੱਸਿਆ ਗਿਆ ਕਿ ਦੱਸਿਆ ਜਾਂਦਾ ਹੈ ਕਿ ਵਿਭਾਗ ਵੱਲੋਂ ਵੱਖ-ਵੱਖ ਸਮੇਂ ਕੈਟੇਗਰੀਆਂ ਵਿੱਚ ਸੋਧ ਕਰਨ ਸੰਬੰਧੀ ਜੋ ਵੀ ਪਬਲਿਕ ਨੋਟਿਸ ਜਾਰੀ ਕੀਤੇ ਗਏ ਸਨ ਉਹ ਸਭ ਵਾਪਸ ਲੈਂਦੇ ਹੋਏ ਫੈਸਲਾ ਲਿਆ ਹੈ ਕਿ ਉਮੀਦਵਾਰ ਵੱਲੋਂ ਜਿਸ ਕੈਟੇਗਰੀ ਵਿੱਚ ਫੀਸ ਭਰੀ ਗਈ ਹੈ ਅਤੇ ਚਲਾਨ ਅਨੁਸਾਰ ਕਨਫਰਮ ਹੋਈ ਹੈ ਉਹ ਕੈਟੇਗਰੀ ਹੀ ਅੰਤਿਮ ਮੰਨੀ ਜਾਵੇਗੀ ਅਤੇ ਉਸ ਅਨੁਸਾਰ ਹੀ ਹਰੇਕ ਉਮੀਦਵਾਰ ਦੀ ਪਾਤਰਤਾ ਵਿਚਾਰੀ ਜਾਵੇਗੀ। ਦੈਟ ਮੀਨਸ ਹੁਣ ਤੁਹਾਡੀ ਕੈਟੇਗਰੀ ਉਹੀ ਮੰਨੀ ਜਾਏਗੀ ਜਿਹੜੀ ਕੈਟੇਗਰੀ ਦੇ ਵਿੱਚ ਤੁਸੀਂ ਆਪਣੀ ਫੀਸ ਭਰੀ ਹੈ ਤੇ ਕਿਹੜੀ ਕੈਟੇਗਰੀ ਤੁਹਾਡੀ ਚਲਾਨ ਅਨੁਸਾਰ ਕਨਫਰਮ ਹੋਈ ਹੈ। ਇਸ ਤੋਂ ਬਾਅਦ ਫੀਸ ਭਰਨ ਸਮੇਂ ਤੋਂ ਬਾਅਦ ਅਗਰ ਤੁਹਾਨੇ ਕਿਸੇ ਵੀ ਟਾਈਮ ਆਪਣੀ ਕੈਟੇਗਰੀ ਚੇਂਜ ਕੀਤੀ ਹੈ ਤਾਂ ਤੁਹਾਡੀ ਚੇਂਜ ਕੀਤੀ ਹੋਈ ਕੈਟੇਗਰੀ ਜਿਹੜੀ ਉਹ ਨਹੀਂ ਮੰਨੀ ਜਾਏਗੀ। ਤੁਹਾਡੀ ਕੈਟੇਗਰੀ ਉਹੀ ਮੰਨੀ ਜਾਏਗੀ ਜਿਹੜੀ ਤੁਹਾਨੇ ਫੀਸ ਭਰਨ ਸਮੇਂ ਤੇ ਚਲਾਨ ਭਰਨ ਸਮੇਂ ਜਿਹੜੀ ਆ ਤੁਹਾਡੀ ਉਹ ਕਨਫਰਮ ਹੋਈ ਹੈ। ਉਹੀ ਕੈਟੇਗਰੀ ਜਿਹੜੀ ਤੁਹਾਡੀ ਉਹ ਹੁਣ ਫਾਈਨਲ ਮੰਨੀ ਜਾਏਗੀ। ਦੋਨਾਂ ਹੀ ਕੇਸ ਦੇ ਵਿੱਚ 3704 ਮਾਸਟਰ ਕੈਡਰ ਦੇ ਵਿੱਚ ਵੀ ਤੇ 2364 ਈਟੀਟੀ ਦੇ ਵਿੱਚ ਵੀ ਹੁਣੇ ਜਾਰੀ ਕੀਤਾ ਗਿਆ ਨੋਟਿਸ ਹੈ ਜਿਹੜਾ ਹੁਣੀ ਆਫੀਸ਼ੀਅਲ ਵੈਬਸਾਈਟ ਤੇ ਆਇਆ ਤੇ ਸੀਗੀ ਜੀ ਇਨਫੋਰਮੇਸ਼ਨ। ਬਾਕੀ ਇਸ ਦੇ ਰਿਗਾਰਡਿੰਗ ਜਿਹੜੀ ਆਪਣੀ ਕੱਟ ਆਫ ਹੈਗੀ ਉਸ 'ਤੇ ਕਿੰਨਾ ਇਫੈਕਟ ਪਏਗਾ, ਕਿੰਨੀ ਡਾਊਨ ਜਾਏਗੀ, ਉਹ ਸਾਰੀ ਡਿਟੇਲ ਦੇ ਵਿੱਚ ਆਪਾਂ ਜਿਹੜੀ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ ਜਿਸ 'ਚ ਆਪਾਂ ਸਭ ਕੁਝ ਡਿਸਕਸ ਕਰਾਂਗੇ। ਤੇ ਸੀਗੀ ਜੀ ਇਨਫੋਰਮੇਸ਼ਨ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਪਲੀਜ਼ ਵੀਡੀਓ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲ ਹੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਨਾਲੇ ਤੁਸੀਂ ਮੈਨੂੰ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜਾਏਗਾ। ਥੈਂਕ ਯੂ।